ਬਹਿਬਰ ਕਲਾਂ ਗੋਲੀਕਾਂਡ ਮਾਮਲੇ ਦੇ ਮੁੱਖ ਗਵਾਹ ਸੁਰਜੀਤ ਸਿੰਘ ਦੇ ਘਰ ਅੱਜ ਜੋ ਹੈ ਸਿੱਖ ਜਥੇਬੰਦੀਆਂ ਨੇ ਪਰਿਵਾਰ ਨਾਲ ਮਿਲ ਕੇ ਮੀਟਿੰਗ ਕੀਤੀ ਹੈ। ਸਾਡੇ ਨਾਲ ਉਹਨਾਂ ਦੀ ਧਰਮਪਤਨੀ ਮੌਜੂਦ ਨੇ। ਮਾਤਾ ਜੀ, ਅੱਜ ਸਿੱਖ ਜਥੇਬੰਦੀਆਂ ਤੁਹਾਡੇ ਘਰ ਆਈ ਮੀਟਿੰਗ ਕਰਨ ਵਾਸਤੇ, ਕੀ ਕੁਝ ਗੱਲਬਾਤ ਹੋਈ ਹੈ? ਗੱਲਬਾਤ ਠੀਕ ਹੈ, ਕੋਈ ਇਹਨਾਂ ਨੇ ਹਜੇ ਤਾਂ ਮੈਂ ਇਹਨਾਂ ਨੂੰ ਕੁਛ ਨਹੀਂ ਦੱਸਿਆ। ਹਜੇ ਜਿੰਨਾ ਚਿਰ ਮੇਰੀ ਸਰਕਾਰ ਨੇ ਜ਼ਿੰਮੇਵਾਰੀ ਲਈ ਹੈ, ਸਰਕਾਰ ਕਰੂਗੀ। ਪਹਿਲਾਂ ਤਾਂ ਸਰਕਾਰ ਤਾਂ ਹੀ ਹੈ, ਮੈਨੂੰ ਉਮੀਦ ਆ ਵੀ ਕੈਪਟਨ ਸਾਹਿਬ ਨੂੰ ਮੈਂ ਮਿਲੀ ਹੈ। ਜੋ ਉਹਨੇ ਮੈਨੂੰ ਕਿਹਾ, ਉਹਨੇ ਤਾਂ ਕਿਹਾ ਸੀ ਵੀ ਤੁਰੰਤੀ ਦੋਸ਼ੀ ਫੜੇ ਜਾਣ, ਪਰ ਫੜਿਆ ਤਾਂ ਕੋਈ ਹਜੇ ਗਿਆ ਨਹੀਂ, ਦੋਸ਼ੀ ਤਾਂ ਕੋਈ ਫੜਿਆ ਨਹੀਂ। ਇਹਨਾਂ ਨੇ ਪਰਚਾ ਕੱਟਤਾ, ਫਾਰਮੈਲਿਟੀ ਪੂਰੀ ਕਰਤੀ ਆਪਦੀ। ਬਾਕੀ ਕੋਈ ਮੇਰਾ ਮੁਲਾਜ਼ਮ ਜਿਹੜੇ ਦੇ ਮੈਂ ਨਾਂ ਸੀ, ਕੋਈ ਬੰਦਾ ਨਹੀਂ ਫੜਿਆ ਗਿਆ। ਬਾਕੀ ਜਿਹੜਾ ਪਰਚਾ ਕੱਟਿਆ ਗਿਆ, ਕੀ ਤੁਸੀਂ ਸੰਤੁਸ਼ਟ ਹੋ ਉਸ ਤੋਂ? ਹਾਂਜੀ, ਉਹ ਮੈਂ ਕਟਾਇਆ ਸੀ, ਬਸ ਜੋ ਮੈਂ ਪਹਿਲਾਂ ਦਿੱਤਾ ਸੀ ਭੋਗ ਤੋਂ ਇੱਕ ਦਿਨ ਪਹਿਲਾਂ ਦਿੱਤੀ ਦਰਖਾਸਤ, ਉਹ ਹੀ ਮੈਂ ਬੰਦਿਆਂ ਦੇ ਨਾਂ ਹੈ, ਹੋਰ ਮੈਂ ਕਿਸੇ ਬੰਦੇ ਦਾ ਨਾਂ ਨਹੀਂ ਪਾਇਆ। ਉਹ ਬੰਦੇ ਉਹ ਦੋਸ਼ੀ ਫੜਨੇ ਚਾਹੀਦੇ, ਇਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਨ ਕਰਕੇ, ਅਤੇ ਇਹਨਾਂ ਨੂੰ ਫਿਰ ਇਹਨਾਂ ਦੇ ਬਾਅਦ 'ਚ ਵੇਖੀ ਜਾਊ। ਇਹ ਤਾਂ ਹੁਣ ਉਹਨਾਂ ਦੀਆਂ ਭਜੌੜੇ ਬਣਾਤੇ ਉਹਨਾਂ ਨੂੰ ਵੀ ਤੁਸੀਂ ਬਾਹਰ ਦੀ ਬਾਹਰ ਜਾ ਕੇ ਜਵਾਨ ਤਾਂ ਕਰਾ ਲਓ। ਹਾਂ, ਕਿਹਦਾ ਕਿਹਦਾ ਨਾਮ ਦਿੱਤਾ ਸੀ ਉਸ 'ਚ? ਕੋਈ ਜਿਹੜੇ ਤੱਕ ਤਾਂ ਤਿੰਨ ਬੰਦੇ ਹੈਗੇ ਜਿਹੜੇ ਹੁਣ ਪਰਚੇ ਸ਼ਾਮਿਲ ਕੀਤੇ ਆ, ਕੋਈ ਹੋਰ ਵੀ ਸੀਗਾ ਇਹਨਾਂ ਤੋਂ ਇਲਾਵਾ? ਨਹੀਂ, ਮੇਨ ਤਾਂ ਮੇਰਾ ਮਨਜਿੰਦਰ ਸਿੰਘ ਹੀ ਹੈ। ਹਾਂ, ਜੋ ਉੱਠਿਆ ਉਹ ਜਦੋਂ ਆਪੇ ਫੜਿਆ ਗਿਆ, ਉਹਦੇ ਘੇਰੇ 'ਚ ਆ ਕੇ ਸਾਰੇ ਜਾਣੇ ਹੀ ਆ ਜਾਣਗੇ। ਹੁਣ ਮੈਂ ਵਾਰ ਵਾਰ ਤਾਂ ਜਨਤਾ ਦਾ ਨਾਂ ਲੈਣਾ ਨਹੀਂ ਚਾਹੁੰਦੀ, ਬਸ ਉਹਨੂੰ ਘੇਰੇ 'ਚ ਲੈ ਲੈਣ, ਸਾਰੇ ਉਹਦੇ ਆ ਜਾਣਗੇ। ਜੇ ਸਰਕਾਰ 'ਚ ਹੈਗਾ ਤਾਂ ਉਹਦਾ ਕਾਤਲ ਨਿਕਲ ਆਊਗਾ, ਨਹੀਂ ਫਿਰ ਠੀਕ ਹੈ, ਜਿੱਥੇ ਅੱਗੇ ਮਰ ਗਏ ਜਿੱਥੇ ਉਹ ਇਹ ਬਸ ਤੁਰ ਗਿਆ ਉੱਥੇ। ਕਿਉਂ ਇਦੂ ਵੱਧ ਤਾਂ ਮੇਰੇ ਕੋਲ ਵੀ ਹੈ ਹੀ ਨਹੀਂ ਗੀ ਵੀ ਮੇਰੇ ਕੋਲ ਜਾਣ ਆਉਣ ਦੀ ਪਹੁੰਚ ਨਹੀਂ ਮੇਰੇ ਕੋਲ ਵੀ, ਮੈਂ ਕਿਤੇ ਤੁਰੀ ਫਿਰੂਗੀ ਵਾਰ ਵਾਰ, ਜਾਂ ਮੈਂ ਕੈਪਟਨ ਕੋਲ ਜਾਊਂ ਜਾਂ ਮੈਂ ਕਿਸੇ ਕੋਲ ਹੋਰ ਜਾਊਂਗੀ, ਮੇਰੇ ਕੋਲ ਵੀ ਇੰਨੀ ਪਹੁੰਚ ਹੈ ਨਹੀਂ ਗੀ। ਇੱਥੋਂ ਤੱਕ ਸੀ ਮੇਰਾ, ਜਥੇਬੰਦੀਆਂ ਆਈਆਂ ਠੀਕ ਹੈ ਜੀ, ਆਇਆਂ ਨੂੰ ਜੇ ਮੋਹ ਮੁਹੱਬਤ ਸੀ ਮੇਰੇ ਘਰ ਆਈਆਂ ਪਹੁੰਚੀਆਂ, ਦੁੱਖ ਦੀ ਘੜੀ 'ਚ ਮੇਰੇ ਖੜੀਆਂ, ਇਹ ਆਉਂਦੇ ਸੀ ਆਪਾਂ ਧਰਨਾ ਦੇਵਾਂਗੇ, ਪਰ ਮੈਂ ਕਹਿ ਰਿਹਾ ਇਹਨਾਂ ਨੂੰ ਟਿਕਾਇਆ ਵੀ ਟਿਕੋ, ਆਪਾਂ ਵੇਖ ਲੈਂਦੇ ਸਰਕਾਰ ਦੇ ਮਗਰ ਲੱਗ ਕੇ ਹੀ ਵੇਖ ਲਈਏ। ਸਰਕਾਰ ਆ ਮੌਜੂਦਾ, ਹੁਣ ਸਭ ਕੁਛ ਕਰ ਸਕਦੀ ਹੈ, ਵੇਖੋ ਕੀ ਕਰਦੀ ਸਰਕਾਰ ਮੇਰੇ ਲਈ। ਹੁਣ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹ ਕਹਿ ਰਹੇ ਕਿ 6 ਤਰੀਕ ਨੂੰ ਇੱਕ ਕਮੇਟੀ ਬਣਾਈ ਜਿਹੜੀ ਕਿ ਜ਼ਿਲ੍ਹੇ ਦੇ DC ਨੂੰ ਮਿਲੂਗੀ ਅਤੇ SSP ਸਾਹਿਬ ਨੂੰ ਮਿਲੂਗੀ, ਕੀ ਹੁਣ ਲੱਗਦਾ ਕੁਛ ਉਸ ਤੋਂ ਬਾਅਦ ਮਿਲਣ ਤੋਂ ਬਾਅਦ ਕੁਛ ਹੱਲ ਹੋਊਗਾ? ਵੇਖੋ ਪਤਾ ਲੱਗ ਜੂ, ਹੁਣ ਮੈਂ ਤਾਂ ਅੱਜ ਕੁਛ ਕਹਿ ਨਹੀਂ ਸਕਦੀ, ਜਦੋਂ ਅੱਜ ਤੱਕ ਨਹੀਂ ਮੇਰਾ ਹੋਇਆ, 15-16 ਦਿਨ ਹੋ ਗਏ ਆ, ਕੋਈ ਮੇਰਾ ਹੱਲ ਨਹੀਂ ਹੋਇਆ, ਅਤੇ ਵੇਖੋ ਮੈਂ ਮਹਾਰਾਜ 'ਤੇ ਭਰੋਸਾ ਕਰਦੀ ਹਾਂ, ਜੇ ਤਾਂ ਉਹ ਬੰਦਾ ਸੱਚਾ ਹੋਇਆ ਤਾਂ ਉਹਦਾ ਹੋ ਜੂਗਾ, ਨਹੀਂ ਫਿਰ ਠੀਕ ਹੈ, ਬਸ ਜਿਵੇਂ ਅੱਗੇ ਹੋਈ ਜਾਂਦਾ ਦੁਨੀਆਂ ਨਾਲ ਉਵੇਂ। ਗੁਰੂ ਮਹਾਰਾਜ ਦੇ ਪਾੜ ਕੇ ਪੇਪਰ, ਉਹ ਨਹੀਂ ਕੁਛ ਹੋਇਆ ਸਾਰੇ ਕਰਕੇ, ਇੱਦੂ ਦਾ ਵੱਡੀ ਬੇਅਬਦੀ ਕਿਸੇ ਨਾਲ ਹੋ ਨਹੀਂ ਸਕਦੀ, ਅਤੇ ਫਿਰ ਇਹ ਤਾਂ ਆਮ ਬੰਦਾ ਸੀ, ਇਹਦਾ ਤਾਂ ਕਿਸੇ ਨੇ ਕੀ ਕਰਨਾ? ਇਹ ਕਿਹੜਾ ਕੋਈ ਮੁੱਖ ਮੰਤਰੀ ਜਾਂ MLA ਸੀ ਵੀ ਕੋਈ ਇਹਦੇ ਮਗਰ ਸਰਕਾਰ ਇੰਨਾ ਤੁਲੂਗੀ? ਵੇਖੋ ਮੈਂ ਕੁਛ ਕਹਿ ਨਹੀਂ ਸਕਦੀ ਇਹਦੇ ਲਈ। ਹਾਂ, ਜੋ ਉਹਨੂੰ ਜਿਵੇਂ ਚੰਗੀ ਲੱਗਦੀ ਸਰਕਾਰ ਨੂੰ ਉਵੇਂ ਕਰ ਦੇਣਗੇ, ਠੀਕ ਹੈ। ਜੇ ਤਾਂ ਦੋਸ਼ੀਆਂ ਨੂੰ ਸਜ਼ਾ ਦਵਾਉਣੀ ਹੈ, ਦਵਾ ਵੀ ਸਕਦੇ, ਉਹਨਾਂ ਦੇ ਹੱਥ ਹੈ ਡੋਰ, ਜੇ ਨਹੀਂ ਵੀ ਦਵਾਉਣੀ ਨਾ ਵੀ ਦਵਾਉਣ, ਆਪਾਂ ਕੁਛ ਕਹਿ ਵੀ ਨਹੀਂ ਮੈਂ ਸਕਦੀ, ਮੈਂ ਇੱਥੇ ਨਹੀਂ ਕੁਛ ਕਹਿ ਸਕਦੀ। ਜਿਹੜੇ ਹੁਣ ਚੌਂਕੀ ਚਾਰ ਸੀ ਇੱਥੋਂ ਦੇ, ਉਹਨਾਂ ਦੀ ਬਦਲੀ ਸਰਕਾਰ ਨੇ ਕਰ ਦਿੱਤੀ ਹੈ, ਅਤੇ ਜਿਹੜੇ ਹੁਣ ਮੁਕੱਦਮਾ ਵੀ ਦਰਜ ਹੋ ਗਿਆ, ਕਿਤੇ ਕੁਛ ਤੁਹਾਨੂੰ ਲੱਗਦਾ ਵੀ ਹੁਣ ਕੁਛ ਵੀ ਤੁਹਾਡੀ ਮਨ ਨੂੰ ਕੋਈ ਸ਼ਾਂਤੀ ਮਿਲੀ ਇਸ ਚੀਜ਼ ਨਾਲ, ਜਾਂ ਜਦੋਂ ਕੁਛ ਉਹ ਵੀ ਉਹ ਅਰੈਸਟ ਹੋਣਗੇ ਉਸ ਦੀ ਵੇਟ ਕਰ ਰਹੇ? ਨਹੀਂ, ਚੌਂਕੀ 'ਚ ਜਿਹੜੇ ਸੀਗੇ ਇਹਨਾਂ ਨੂੰ ਕੇਰਾਂ ਦਾ ਘਰੇ ਭੇਜਣਾ ਸੀ ਸਰਕਾਰ ਨੇ, ਕੇਰਾਂ ਇਹਨਾਂ ਨੂੰ ਘਰੇ ਪਾਉਂਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਵੇਂ ਅਸੀਂ ਵਿਲਕਦੇ ਫਿਰਦੇ ਉਵੇਂ ਇਹ ਵੀ ਵਿਲਕਦੇ ਫਿਰਦੇ, ਵੀ ਅੱਜ ਸਾਨੂੰ ਬੰਦੇ ਤੋਂ ਬਿਨਾਂ ਅਸੀਂ ਵਿਲਕਦੇ ਫਿਰਦੇ ਹਾਂ, ਕਿਉਂ ਸਾਨੂੰ ਕੋਈ ਸਾਡੇ ਕੋਲ ਜੇ ਕੋਈ ਸਾਡੇ ਕੋਲ ਸਾਧਨ ਨਹੀਂ, ਕੋਈ ਸਾਨੂੰ ਕੋਈ ਕਬੀਲਦਾਰੀ ਦਾ ਨਹੀਂ ਪਤਾ, ਵੀ ਸਾਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ, ਅਤੇ ਉਵੇਂ ਇਹ ਫਿਰਦੇ ਰਹਿੰਦੇ। ਇਹ ਤਾਂ ਉਹ ਤਾਂ ਇੱਥੋਂ ਬਦਲੇ ਦੂਜੇ ਥਾਂ ਚੱਕ ਅਤੇ ਉੱਥੇ ਜਾ ਕੇ ਗੰਦ ਪਾ ਦੇਣਗੇ, ਇਹਨਾਂ ਦਾ ਕੀ ਹੈ ਮੁਲਾਜ਼ਮਾਂ ਦਾ? ਇਹਨਾਂ ਤਾਂ ਕਹਿੰਦਾ ਨਾ, ਇਹਨਾਂ ਨੇ ਕੋਈ ਬਿਜਲੀ ਵਾਲੇ 'ਤੇ ਪਰਚਾ ਕੱਟਿਆ, ਜੇ ਕੋਈ ਕੀਤਾ ਨਹੀਂ, ਪਰ ਇਹਨਾਂ 'ਤੇ ਕਿਹੜਾ ਪਰਚਾ ਕੱਟਣ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦੇਣ, ਫਿਰ ਮੇਰੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਮੈਂ ਆਪਦੇ ਘਰੇ ਟਿਕ ਕੇ ਬਹਿ ਜੂੰਗੀ, ਬਸ ਬੈਠੀ ਹਾਂ। ਬਾਕੀ ਮੇਰਾ ਰਾਣਾ ਸੋਢੀ ਹੈ ਵੀਰਾ, ਜਿਵੇਂ ਉਹ ਕਰੂਗਾ ਮੈਂ ਉਵੇਂ ਠੀਕ ਹੈ, ਮੈਨੂੰ ਮਨਜ਼ੂਰ ਹੈ, ਮੈਨੂੰ ਦਿੰਦੀ ਹੈ। ਮਾਤਾ ਜੀ, ਇੱਕ ਹੋਰ ਜਿਵੇਂ ਗੱਲ ਨਿਕਲ ਕੇ ਆ ਰਹੀ ਸਾਹਮਣੇ ਕਿ ਜਦੋਂ ਵੀ ਹੁਣ ਅਗਲੀ ਗੱਲ ਦੀ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੇ ਹੋ, ਉਸ ਤੋਂ ਬਾਅਦ ਆਸ਼ਵਾਸਨ ਦਿੱਤਾ ਤੁਹਾਨੂੰ ਵੀ ਹਾਂ ਚੰਗੇ ਤਰੀਕੇ ਨਾਲ ਜਾਂਚ ਕਰਵਾਈ ਹੋਊਗੀ ਪੂਰੀ ਗੱਲਬਾਤ ਦੀ, ਤਾਂ ਹੁਣ ਕੀ ਸੋਚਿਆ ਅੱਗੇ? ਕੋਈ ਸਰਕਾਰ ਦੀ ਹੀ ਗੱਲ ਸੁਣ ਰਹੇ ਹੁਣ? ਹਾਂ, ਕਿਹੜਾ ਸਰਕਾਰ ਤੱਕ ਹੈ ਉਮੀਦ, ਮੈਨੂੰ ਸਰਕਾਰ ਤੱਕ ਹੈ, ਸਰਕਾਰ ਨਾਲੋਂ ਵੱਡੀ ਤਾਂ ਕੋਈ ਚੀਜ਼ ਨਹੀਂ, ਜੋ ਕੋਈ ਕੀਤਾ ਕੈਪਟਨ ਸਾਹਿਬ ਕਰਨਗੇ ਮੇਰਾ ਹੱਲ। ਆਖਰੀ ਸਵਾਲ ਮਾਤਾ ਜੀ ਮੇਰਾ, ਹੁਣ ਜਿਸ ਤਰੀਕੇ ਨਾਲ ਲੱਗ ਰਿਹਾ ਜਥੇਬੰਦੀਆਂ ਇਕੱਠੀਆਂ ਹੋਈਆਂ, ਹੁਣ ਸਾਰੇ ਲੋਕ ਤੁਹਾਡੇ ਕੋਲ ਆ ਵੀ ਰਹੇ ਹੈ, ਇੱਕ ਹੋਰ ਗੱਲ ਵਿੱਚ ਨਿਕਲ ਗਿਆ ਸਾਹਮਣੇ ਸੀ ਕਿ ਵੀ ਹੁਣ ਗਵਾਹ ਜਿਹੜੇ ਮੁੱਖ ਗਵਾਹ ਦੀ ਗੱਲ ਕਰਦੇ ਸੁਰਜੀਤ ਸਿੰਘ ਦੀ, ਹੁਣ ਕਈ ਲੋਕ ਹੋਰ ਵੀ ਕਹਿ ਰਹੇ ਕਿ ਮੁੱਖ ਗਵਾਹ ਉਹ ਵੀ ਨੇ, ਸਾਰੇ ਬਰਾਬਰ ਦੇ ਗਵਾਹ ਨੇ, ਉਹ ਲੋਕ ਕੀ ਹੁਣ ਸਾਹਮਣੇ ਆ ਰਹੇ ਹੈ ਵੀ ਹਾਂ ਹੁਣ ਕਹਿ ਰਹੇ ਕਿ ਅਸੀਂ ਮੁੱਖ ਗਵਾਹ ਹੈਗੇ ਹਾਂ? ਹਾਂ, ਹੁਣ ਕਹੀ ਜਾਂਦੇ, ਉਹ ਤਾਂ ਸਾਰੇ ਕਹਿਣਗੇ, ਹੁਣ ਤਾਂ ਵਹਿਵਲ 'ਤੇ ਕਈ ਖੜ ਜਾਣਗੇ ਗਵਾਹ, ਫਿਰ ਵੇਖੋ ਇਹ ਤੋਂ ਬਾਅਦ 'ਚ ਕੀ ਬਣਦਾ, ਬਾਕੀ ਫਿਰ ਮੈਂ ਫਿਰ ਦੱਸੂੰਗੀ ਤੁਹਾਨੂੰ। ਤਾਂ ਸਾਡੇ ਨਾਲ ਸੁਰਜੀਤ ਸਿੰਘ ਜੋ ਨੇ ਉਹਨਾਂ ਦੀ ਧਰਮਪਤਨੀ ਮੌਜੂਦ ਸੀਗੇ।
ਡਿਪਟੀ ਕਮਿਸ਼ਨਰ ਨੇ ਅਤੇ ਐਸਪੀ ਸਾਹਿਬ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਰਾਜੇਸ਼ ਬਾਗੜੇ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ, 5 ਲੱਖ ਰੁਪਏ ਦੇਣਾ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬ੍ਰਾਮਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ, ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ। ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹਲ। ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ ਸੱਟਾ ਨੰਬਰ। ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ। ਸਿੱਧੀਆਂ ਅਤੇ 4 ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ? ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।